हेलो, सत श्री अकाल जी। मेरा नाम है गगनदीप सिखों। तुहाडा सारयां दा स्वागत है श्री गुरु रामदास कोचिंग सेंटर वालों। दोस्तों, इस तो पहला मैं तुहानू साइंस दियां वीडियो अपलोड कीतियां सन अते साइंस दी जो वीडियो अज अपलोड कर रहा हाँ उसका नाम है, टॉपिक नेम है दी फंडामेंटल यूनिट ऑफ लाइफ। तां इस टॉपिक नू स्टार्ट करन तो पहला मैं तुहानू दस देवां कि तुसी मेरे चैनल नू सबसक्राइब करो अते इस वीडियो नू वध तो वध शेयर करो तां जो यह वीडियो सारे कैंडिडेट्स तक पहुंच सके जो कंपीटिटिव एग्जाम दी तैयारी कर रहा है जां कर रहे हन। अते एक गल होर कि यह जो क्वेश्चन हैं सारे बहुत ज्यादा इंपॉर्टेंट क्वेश्चन हैं अते ईटीटी वाले स्टूडेंट्स लिए बहुत ज्यादा बेनिफिशियल हैं। सो अज दी वीडियो स्टार्ट करते हाँ अते सब तो पहला क्वेश्चन है इस दे विच सैलां दे अध्ययन नूं की कहिंदे हन। जो सैल हुंदे हन इस दे अध्ययन नूं की कहिंदे हन? साइटोलॉजी, बायोलॉजी, बॉटनी, जूलॉजी। मैं जू तो की बन गया, साडे जूलॉजी आ गया। जिवें तुसीं जू तो सीधा ही देख लेना कि यह जंगलों बारे गल हो रही है। जू तो तुसीं जंगल, जू तो अपना हो नहीं सकता। मीनस जो जू है जू हो नहीं सकता। बॉटनी, बॉटनी भी नहीं हो सकता। बायोलॉजी तो ये की हुंदा है, स्टडी ऑफ लाइफ, स्टडी ऑफ लाइफ हुंदा है जो बॉटनी हुंदा है। सो इसका आंसर है साइटोलॉजी। मीन्स साइटोलॉजी है जो इसका आंसर है। साइटोलॉजी मीन्स सैलां दी गल हो रही है। सैल तो तुसी सी तो सैल, सी तो साइटोलॉजी। यह एक ट्रिक याद करनी है। यह ट्रिक्स हैं जो तुहाडे पेपर दे लई बहुत ज्यादा तुहानू बेनीफिट देणगियां। तां इन्हां ट्रिक्स नू तुसी नाल लैके चलना जो कि मैं लिमिटेड जे क्वेश्चन हैं उन्हां दे विच कुछ ना कुछ ट्रिक दसदा जावांगा ते तुसी इस वीडियो नू वार वार देखना तां जो यह ट्रिक्स हैं तुहाडे दिमाग विच बैठ जान। मीन सी तो सैल, सी तो साइटोलॉजी। दोस्तों अगला क्वेश्चन है, जीवन दा बुनियादी ढांचा की है? वेरी वेरी इंपॉर्टेंट, ये क्वेश्चन बहुत बार आता है। यह क्वेश्चन जो साडा पंजाब एंड हरियाणा हाई कोर्ट है उस दे विच जो जीके पोर्शन अड हुंदा है, एप्टीट्यूड दा टेस्ट हुंदा, उस विच क्वेश्चन बहुत बार आया है। तां जीवन दा बुनियादी ढांचा की है? सब तो पहला है सैल, तां सैल आ गया। दूजा टिशू, लाल रंग दा सैल, कोई नहीं। तां देखो कोई नहीं नूं असीं इक वारी भुल जांदे हां। लाल रंग दा सैल की है? ये साडे आरबीसी सैल हुंदे हन। जीवन दा बुनियादी ढांचा की है? उन्होंने मूल ढांचा ही पुछ लिया। लाल रंग दा सैल है तां इक लाल रंग दा, ऐ तां चिट्टे रंग दे सैल भी हुंदे आ, तां असीं इस नूं क्रॉस कर दिंदे हां, ये विच नहीं आउंदा। रह गए सैल अते टिशू ते कोई नहीं, तीन ऑप्शन। तीनों ऑप्शनों च असीं देखते हाँ जो सैल हुंदे हन उह जुड़ के, मीन्स आ जुड़ के एक की बनता है, टिशू बनता है। ये याद रखना है, असी सैलां नूं जोड़ के ही टिशू बनता है। मीन्स टिशू भी नहीं आ सकता, कोई नहीं भी नहीं आ सकता, तां इसका जो आंसर है वह होवेगा सैल। याद रखना है जीवन लई साडे अंदर की है, सैल होने जरूरी हैं। सैलां नूं जोड़ के टिशू बनता है। क्वेश्चन इस तरह ही बनते हैं, सैलां नूं जोड़ के की बनता है? लाल रंग दा सैल, चिट्टे रंग दा सैल, टिशू, साइटोप्लाज्म, कोई नहीं।
मीन्स टिशू बनता है, टिशू है जो कि है निक्के निक्के सैल, लखां सैल जुड़ के की एक टिशू बनाउंदे हन। तां इसदा आंसर टिशू हो जाएगा, सॉरी सैल हो जाएगा, जो दूजे क्वेश्चन का आंसर है। तीजा क्वेश्चन है, सब तो वड्डा सैल केड़ा है? सब तो वड्डा सैल केड़ा है? तां वो है जी एग ऑफ ऑस्ट्रिच, मीन्स ये सब तो वड्डा सेल है। सब तो वड्डा सेल केड़ा है? एग ऑफ ऑस्ट्रिच इसका आंसर है। नेक्स्ट है, सब तो छोटा सेल केड़ा है? वो वड्डा सी है छोटा, तो सब तो वड्डा सेल केड़ा है? एग ऑफ ऑस्ट्रिच। ऑस्ट्रिच तो असी देख लेने हाँ कि जो शतुरमुर्ग है, शतुरमुर्ग बहुत ज्यादा वड्डे होंगे हैं, मीन्स असी की लाया एग ऑफ ऑस्ट्रिच की है, ये सब तो वड्डा सेल है, तो ऑस्ट्रिच तो असी वो देख लिया, तो ऑस्ट्रिच ये ट्रिक बना ली असी। सब तो छोटा सेल केड़ा है? तो ये देख लेने हाँ असी केड़ा है, मीन्स माइको प्लाज्मा गैलीसेप्टिकम, माइको प्लाज्मा गैली सेप्टिकम जो है यह साडा की हो जाएगा आंसर हो जाएगा। सब तो छोटा सेल केड़ा है? ये है जो माइको प्लाज्मा गैली सेप्टिकम, छोटा सेल है, वड्डा है एग ऑफ ऑस्ट्रिच, ये याद करने हैं। वड्डा ते छोटा ये दोनों असी याद करके रखने हैं, इस करके कह रहे हैं कि बहुत इंपॉर्टेंट क्वेश्चन हैं यह। इस तो अगे आ जाता है कि इन्हां विचों किस नूं सैल का डाइजेस्टिव बैग कहा जाता है, मीन डाइजेस्ट करता यह बैग होंदा है जिंदे विच सारा डाइजेस्टिव सिस्टम बनिया होंदा है, ये डाइजेस्टिव बैग्स कहा जाता है, किहड़ा सैल है वह, तां पता होना चाहिदा है भी किस नूं कहा जाता है, यह लाइसोसम्स है जो उसनूं कहा जाता है। ता एक दिता है प्लास्टिड्स, रिबोसम, लाइजोसम्स, पैरो एक्सिसम्स, ता लाइसोसम्स है जो यह इसका आंसर है। तुसी इन्हां नूं सारे नूं चंगी तरह नाल देखना, याद करना, इस नूं असी क्रैम भी कर सकते हाँ क्योंकि साइंस टॉपिक इहो जिहा टॉपिक है जिसने तां साइंस कीती हुंदी है, स्टार्टिंग तों प्लस टू च साइंस रखी है, उस तों अगे ग्रेजुएशन च भी साइंस है, तां वो इन्हां नूं इजली कर देवेगा, बट जिन्हां दा बैकग्राउंड साइंस दे नाल नहीं जुड़िया हुआ उन्हां नूं थोड़ा जिहा क्रैम करना पैंदा है। तां लाइजोसम्स है डाइजेस्टिव बैग कहा जाता है, इस नूं सैल दा डाइजेस्टिव बैग लाइजोसम्स नूं कहा जाता है। उस तों अगे है सैलां दा पावर हाउस, वो सी डाइजेस्टिव बैग, ये है पावर हाउस, वो सैल दा डाइजेस्टिव बैग सी, ये है सैल दा पावर हाउस किसनू कहा जाता है, तां सैलां दा पावर हाउस किसनू कहा जाता है, माइटोकॉन्ड्रिया सैल नू कहा जाता है, सैलां दा पावर हाउस माइटोकॉन्ड्रिया नू कहा जाता है। इसका रंग भी साढ़े टाइपिस्ट तो रेड कलर का हो गया, तो कोई गल नहीं, माइटोकॉन्ड्रिया है जो इसनों सैलां दा पावर हाउस कहा जाता है। नेक्स्ट है, गोलगी प्रणाली किस विच गैर हाजिर होंगी है? जो गोलगी प्रणाली है किस विच गैर हाजिर होंगी है, किस विच नहीं होंगी? तां पहला है प्लांट्स, ये दरख्तों विच, जीस्ट, ब्लू ग्रीन, एलगाई सेल्स, चार ऑप्शन दित्तियां हुई हैं, मीन्स गोलगी प्रणाली है वह ब्लू ग्रीन एलगाई दे विच हुंदी है, ब्लू ग्रीन एलगाई। तां इस तों अगे चलते हाँ आपां, जो अपना क्वेश्चन है, जानवरों का सब तो वड्डा सैल केड़ा हुंदा है? जानवरों का जो एनिमल्स हैं उन्होंने सब तो वड्डा सैल केड़ा हुंदा है, तां वो है नर्व सैल। जानवरों का
ਜੀਵਾਂ ਦਾ ਜੋ ਹੈ ਉਹ ਕਿਹੜਾ ਹੈ? ਨਰਵ ਸੈੱਲ ਹੁੰਦਾ ਹੈ ਜੋ ਨਾੜਾਂ ਹੁੰਦੀਆਂ ਹਨ। ਨਰਵ ਸੈੱਲ ਹੈ ਇਹ ਕੀ ਹੈ? ਸਭ ਤੋਂ ਵੱਡਾ ਸੈੱਲ ਹੈ ਨਰਵ ਸੈੱਲ। ਇਹ ਜਾਨਵਰਾਂ ਦਾ ਸਭ ਤੋਂ ਵੱਡਾ ਸੈੱਲ ਹੁੰਦਾ ਹੈ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਜਾਨਵਰਾਂ ਦਾ ਸਭ ਤੋਂ ਵੱਡਾ ਸੈੱਲ, ਆ ਜਿਹੜਾ ਵੱਡਾ ਛੋਟਾ ਸੈੱਲ ਦੀ ਗੱਲ ਹੋ ਰਹੀ ਹੈ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਇੱਥੇ ਜਾਨਵਰ ਲੱਗ ਗਿਆ ਤਾਂ ਨਰਵ ਸੈੱਲ ਆ ਗਿਆ। ਇਸ ਤੋਂ ਅੱਗੇ ਹੈ, ਮਾਈਟੋਕੋਂਡਰੀਆ ਕਿਸ ਵਿੱਚ ਪਾਇਆ ਜਾਂਦਾ ਹੈ? ਹੁਣ ਗੱਲ ਆ ਗਈ ਮਾਈਟੋਕੋਂਡਰੀਆ, ਅੱਗੇ ਤਾਂ ਮਾਈਟੋਕੋਂਡਰੀਆ ਉੱਪਰ ਆਇਆ ਸੀ ਸਾਡਾ ਜੋ ਉੱਪਰ ਕੁਐਸਚਨ ਸੀ, ਉਸ ਵਿੱਚ ਮਾਈਟੋਕੋਂਡਰੀਆ ਆਇਆ ਸੀ। ਸੈੱਲਾਂ ਦਾ ਪਾਵਰ ਹਾਊਸ ਕਿਸ ਨੂੰ ਕਹਿੰਦੇ ਹਨ? ਜੋ ਸੈੱਲਾਂ ਦਾ ਪਾਵਰ ਹਾਊਸ ਹੈ ਕਿਸ ਵਿੱਚ ਪਾਇਆ ਜਾਂਦਾ ਮਾਈਟੋਕੋਂਡਰੀਆ? ਤਾਂ ਇਹ ਯੂਕਾਰੀਓਟਿਕ ਸੈੱਲ, ਪ੍ਰੋਕਾਰੀਓਟਿਕ ਸੈੱਲ, ਪਲਾਂਟ ਸੈੱਲਸ ਜਾਂ ਆਲ ਆਫ ਦੀ, ਸਾਰਿਆਂ 'ਚ ਪਾਇਆ ਜਾਂਦਾ ਹੈ। ਤਾਂ ਮਾਈਟੋਕੋਂਡਰੀਆ ਹੈ ਜੋ ਇਕੁਆਰੀਓਟਿਕ ਸੈੱਲ ਦੇ ਵਿੱਚ ਪਾਇਆ ਜਾਂਦਾ ਹੈ, ਜੋ ਇਕੁਆਰੀਓਟਿਕ ਸੈੱਲ ਹੈ ਉਸ ਵਿੱਚ ਮਾਈਟੋਕੋਂਡਰੀਆ ਪਾਇਆ ਜਾਂਦਾ ਹੈ। ਉਸ ਤੋਂ ਅੱਗੇ ਹੈ, ਮਨੁੱਖੀ ਸਰੀਰ ਵਿੱਚ ਸਭ ਤੋਂ ਵੱਡਾ ਸੈੱਲ ਕਿਹੜਾ ਹੈ? ਹੁਣ ਮਨੁੱਖੀ ਸੈੱਲ ਦੀ ਗੱਲ ਆ ਗਈ ਤਾਂ ਮਨੁੱਖੀ ਸਰੀਰ ਵਿੱਚ ਵੀ ਕੀ ਹੋਵੇਗਾ? ਨਰਵ ਸੈੱਲ ਹੀ ਹੋਵੇਗਾ, ਕਿਉਂਕਿ ਇੱਕ ਨਰਵ ਸੈੱਲ ਹੁੰਦਾ ਹੈ, ਇੱਕ ਇਹ ਵੀ ਨਰਵ ਸੈੱਲ ਹੀ ਹੈ। ਜਾਨਵਰਾਂ ਵਿੱਚ ਵੀ ਨਰਵ ਸੈੱਲ ਹੈ, ਨਰਵ ਸਿਸਟਮ ਹੁੰਦਾ ਹੈ, ਸਭ ਤੋਂ ਜ਼ਿਆਦਾ ਨਾੜਾਂ ਹੁੰਦੀਆਂ ਹਨ ਸਾਡੇ ਸਰੀਰ ਦੇ ਵਿੱਚ। ਤਾਂ ਮਨੁੱਖੀ ਸਰੀਰ ਵਿੱਚ ਵੀ ਕੀ ਹੈ? ਨਰਵ ਸੈੱਲ ਹੈ ਜੋ ਉਹ ਪਾਇਆ ਜਾਂਦਾ ਹੈ। ਜਾਨਵਰਾਂ ਵਿੱਚ ਨਰਵ ਸੈੱਲ ਪਾਇਆ ਜਾਂਦਾ ਹੈ, ਮਨੁੱਖੀ ਸਰੀਰ ਵਿੱਚ ਵੀ ਸਭ ਤੋਂ ਵੱਡਾ ਸੈੱਲ ਕਿਹੜਾ ਹੈ? ਨਰਵ ਸੈੱਲ ਹੈ, ਇਹ ਯਾਦ ਰੱਖਣਾ ਦੋਸਤੋ ਸਾਰੇ ਇਹ। ਅੱਗੇ ਹੈ, ਔਰੇਂਜ ਜੈਲੋ ਰੰਗ ਫੁੱਲਾਂ ਵਿੱਚ ਕਿਸ ਚੀਜ਼ ਕਰਕੇ ਹੁੰਦਾ ਹੈ? ਔਰੇਂਜ ਜੈਲੋ ਰੰਗ ਜਿਹੜਾ ਹੁੰਦਾ ਹੈ ਫੁੱਲਾਂ ਦੇ ਵਿੱਚ, ਆਪਾਂ ਦੇਖਦੇ ਹਾਂ ਜੈਲੋ ਕਲਰ ਵੀ ਹੁੰਦਾ ਹੈ, ਔਰੇਂਜ ਵੀ ਹੁੰਦਾ ਹੈ, ਕਿਸ ਕਰਕੇ ਹੁੰਦਾ ਹੈ, ਕਿਹੜੀ ਚੀਜ਼ ਕਰਕੇ ਹੁੰਦਾ ਹੈ? ਤਾਂ ਕਲੋਰੋਫਿਲ, ਤੁਹਾਨੂੰ ਪਤਾ ਇਹ ਦਰੱਖਤਾਂ ਨੂੰ ਕੀ ਹੈ, ਹਰਾ ਰੱਖਦੀ ਹੈ। ਤਾਂ ਕਲੋਰੋਫਿਲ ਕਈ ਲਾ ਕੇ ਆਉਣਗੇ, ਬਟ ਇਹ ਨਹੀਂ ਹੋਵੇਗਾ ਕਲੋਰੋਫਿਲ, ਇਹ ਤਾਂ ਆ ਹੀ ਨਹੀਂ ਸਕਦਾ, ਸਾਨੂੰ ਪਤਾ ਹੋਣਾ ਚਾਹੀਦਾ ਹੈ। ਕਲੋਰੋਪਲਾਸਟ, ਲਿਊਕੋਪਲਾਸਟ, ਕ੍ਰੋਮੋਪਲਾਸਟ। ਤਾਂ ਇਸਦਾ ਆਂਸਰ ਹੈ ਜੋ ਉਹ ਕ੍ਰੋਮੋਪਲਾਸਟ ਹੈ। ਤਾਂ ਇਸਦਾ ਆਂਸਰ ਆਂਸਰ ਹੈ ਜੋ ਉਹ ਹੈ ਕ੍ਰੋਮੋਪਲਾਸਟ। ਕ੍ਰੋਮੋਪਲਾਸਟ 11ਵੇਂ ਦਾ ਆਂਸਰ ਹੈ। ਇਸ ਤੋਂ ਅੱਗੇ ਦੇਖਦੇ ਹਾਂ, ਲਾਈਜ਼ੋਜ਼ਮਜ਼ ਨੂੰ ਡਾਈਜੈਸਟਿਵ ਬੈਗਜ਼ ਕਿਹਾ ਜਾਂਦਾ ਹੈ ਕਿਉਂਕਿ ਇਸ ਵਿੱਚ ਹੁੰਦਾ ਹੈ। ਲਾਈਜ਼ੋਜ਼ਮਜ਼ ਜੋ ਹੈ ਆਪਾਂ ਉੱਤੇ ਪੜ੍ਹਿਆ ਸੀ, ਡਾਈਜੈਸਟਿਵ ਬੈਗ ਕਿਸ ਨੂੰ ਕਿਹਾ ਜਾਂਦਾ ਹੈ? ਲਾਈਜ਼ੋਜ਼ਮ ਨੂੰ ਕਿਹਾ ਜਾਂਦਾ ਹੈ। ਹੁਣ ਕੁਐਸਚਨ ਉਸ ਵਿੱਚੋਂ ਹੀ ਫੇਰ ਬਣ ਗਿਆ, ਲਾਈਜ਼ੋਜ਼ਮਜ਼ ਨੂੰ ਡਾਈਜੈਸਟਿਵ ਬੈਗਜ਼ ਕਿਹਾ ਜਾਂਦਾ ਹੈ ਕਿਉਂਕਿ ਇਸ ਵਿੱਚ ਹੁੰਦਾ ਹੈ, ਮੀਨਸ ਇਸ ਵਿੱਚ ਕੀ ਹੁੰਦਾ ਹੈ ਜਿਸ ਕਰਕੇ ਇਸ ਨੂੰ ਡਾਈਜੈਸਟਿਵ ਬੈਗ ਕਹਿੰਦੇ ਹਨ। ਤਾਂ ਆਪਾਂ ਦੇਖ ਲੈਂਦੇ ਹਾਂ, ਇਸ ਵਿੱਚ ਪੈਰਾਸਾਈਟਿਕ ਐਕਟੀਵਿਟੀ ਹੁੰਦੀ ਹੈ, ਕੈਟਾਲਾਈਟਿਕ ਐਕਟੀਵਿਟੀ ਹੁੰਦੀ ਹੈ, ਹਾਈਡ੍ਰੋਲਾਈਟਿਕ ਐਕਟੀਵਿਟੀ ਹੁੰਦੀ ਹੈ, ਜਾਂ ਸੈਪਰੋਫਾਈਟਿਕ ਐਕਟੀਵਿਟੀ ਹੁੰਦੀ ਹੈ। ਤਾਂ ਇਸ ਵਿੱਚ ਕੀ ਹੈ, ਸਾਡਾ ਜੋ ਆਪਸ਼ਨ ਹੈ ਹਾਈਡ੍ਰੋਲਾਈਟਿਕ ਐਕਟੀਵਿਟੀ ਹੈ ਜੋ ਉਹ ਪਾਈ ਜਾਂਦੀ ਹੈ, ਜੋ ਹਾਈਡ੍ਰੋਲਾਈਟਿਕ ਐਕਟੀਵਿਟੀ ਹੁੰਦੀ ਹੈ ਉਹ ਪਾਈ ਜਾਂਦੀ ਹੈ। ਸੋ ਸਾਡਾ ਸਹੀ ਆਂਸਰ ਇਹ ਹੋ ਗਿਆ ਹਾਈਡ੍ਰੋਲਾਈਟਿਕ ਐਕਟੀਵਿਟੀ। ਨੈਕਸਟ ਦੇ ਚੱਲਦੇ ਹਾਂ ਆਪਾਂ, 13ਵਾਂ ਕੁਐਸਚਨ ਹੈ ਜੋ ਉਹ ਹੈ ਸਮੂਥ ਐਂਡੋਪਲਾਜ਼ਮਿਕ ਰੈਟੀਕੁਲਮ ਸਾਡੇ ਸਰੀਰ ਅੰਦਰ ਕੀ ਬਣਾਉਂਦਾ ਹੈ? ਜੋ ਸਮੂਥ ਐਂਡੋਪਲਾਜ਼ਮਿਕ ਰੈਟੀਕੁਲਮ ਸਾਡੇ ਸਰੀਰ ਅੰਦਰ ਕੀ ਬਣਾਉਂਦਾ ਹੈ? ਇਹ ਪ੍ਰੋਟੀਨ ਬਣਾਉਂਦਾ ਹੈ। ਪ੍ਰੋਟੀਨ ਤੁਹਾਨੂੰ ਪਤਾ ਹੀ ਹੋਵੇਗਾ ਕੀ ਹੁੰਦੇ ਹਨ ਸਾਡੇ ਸਰੀਰ ਅੰਦਰ, ਸਟੀਰੋਇਡ ਐਂਡ ਲਿਪਿਡਸ ਬਣਾਉਂਦਾ ਹੈ, ਜਾਂ ਕਾਰਬੋਹਾਈਡਰੇਟਸ, ਜਾਂ ਵਿਟਾਮਿਨ ਕੀ ਬਣਾਉਂਦਾ ਹੈ ਸਾਡੇ ਸਰੀਰ ਅੰਦਰ? ਤਾਂ ਇਹ ਹੈ ਸਟੀਰੋਇਡ ਬਣਾਉਂਦਾ ਹੈ ਸਾਡੇ ਸਰੀਰ ਅੰਦਰ, ਸਟੀਰੋਇਡ ਹੈ ਜੋ
ਇਸ ਦੁਆਰਾ ਬਣਾਏ ਜਾਂਦੇ ਹਨ ਜੋ ਹੈ ਸਟੀਰੋਇਡਸ ਇਸ ਦੁਆਰਾ ਬਣਾਏ ਜਾਂਦੇ ਹਨ ਸਮੂਥ ਐਂਡੋਪਲਾਜ਼ਮਿਕ ਰੈਟੀਕੁਲਮ। ਇਸ ਤੋਂ ਅੱਗੇ ਹੈ ਸਟਾਰਚ ਗ੍ਰੇਨ ਕਿਸ ਵਿੱਚ ਵਿਕਸਿਤ ਹੁੰਦਾ ਹੈ, ਜੋ ਸਟਾਰਚ ਗ੍ਰੇਨ ਹੈ ਕਿਸ ਵਿੱਚ ਵਿਕਸਿਤ ਹੁੰਦਾ ਹੈ, ਮਾਈਟੋਕੋਂਡਰੀਆ ਵਿੱਚ, ਲਾਈਜੋਸਮਸ ਵਿੱਚ, ਗੋਲਗੀ ਅਪਾਰੈਟਸ ਵਿੱਚ ਜਾਂ ਕਲੋਰੋਪਲਾਸਟ ਵਿੱਚ। ਸਟਾਰਚ ਗ੍ਰੇਨ ਦੀ ਗੱਲ ਹੋਈ ਹੈ ਤਾਂ ਸਟਾਰਚ ਗ੍ਰੇਨਸ ਹੈ ਜੋ ਇਹ ਹੈ ਕਲੋਰੋਪਲਾਸਟ ਵਿੱਚ ਹੁੰਦਾ ਹੈ, ਤਾਂ ਇਸਦਾ ਆਂਸਰ ਆ ਗਿਆ ਕਲੋਰੋਪਲਾਸਟ। ਦੋਸਤੋ ਜਿਸ ਤਰ੍ਹਾਂ ਮੈਂ ਇੱਥੇ ਸਹੀ ਅਨਸਰਾਂ ਤੇ ਟਿੱਕ ਲਗਾ ਰਿਹਾ ਹਾਂ ਇਹੀ ਇਸਦੇ ਅਨਸਰ ਹਨ, ਤੁਸੀਂ ਓਨਲੀ ਅਨਸਰ ਹੀ ਯਾਦ ਕਰਨੇ ਹਨ, ਕੋਈ ਇਸਦੀ ਐਕਸਪਲੇਨੇਸ਼ਨ ਵਿੱਚ ਨਹੀਂ ਪੈਣਾ। ਆਪਾਂ ਓਨਲੀ ਗਵਰਨਮੈਂਟ ਜੋਬ ਲੈਣੀ ਹੈ ਤਾਂ ਸਾਨੂੰ ਅਨਸਰ ਹੀ ਪਤਾ ਹੋਣੇ ਚਾਹੀਦੇ ਹਨ। ਸੋ ਅੱਗੇ ਕੁਐਸਚਨ ਹੈ, ਇਹਨਾਂ ਵਿੱਚੋਂ ਹੈਰੀਡੇਟਰੀ ਯੂਨਿਟ ਕਿਹੜੀ ਹੈ? ਹੈਰੀਡੇਟਰੀ ਮੀਨਸ ਸਾਡੀ ਜੋ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ, ਹੈਰੀਡੇਟਰੀ ਯੂਨਿਟ ਕਿਹੜੀ ਹੈ? ਨਿਊਕਲੀਅਸ ਹੈ, ਨਿਊਕਲੀਓਲਸ, ਜੀਨ, ਕ੍ਰੋਮੋਸੋਮ, ਸੈਂਟ੍ਰੋਸੋਮ। ਇਹ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੁੰਦਾ ਹੈ ਵੀ ਇਹ ਕਿਸ ਤੇ ਡਿਪੈਂਡ ਹੁੰਦਾ ਹੈ, ਸਾਡੇ ਜੀਨ ਤੇ ਡਿਪੈਂਡ ਹੁੰਦਾ ਹੈ। ਜੀਨ ਹੈ ਉਹੀ ਹੈਰੀਡੇਟਰੀ ਯੂਨਿਟ ਬਣਾਉਂਦਾ ਹੈ, ਜੀਨ ਇਸਦਾ ਸਹੀ ਆਂਸਰ ਹੈ। ਬਹੁਤ ਵਾਰ ਕੁਐਸਚਨ ਆਇਆ ਹੈ ਇਹੋ ਜਿਹੇ ਇੰਪੋਰਟੈਂਟ ਕੁਐਸਚਨ ਦੀ ਵੀਡੀਓ ਹੀ ਮੈਂ ਤੁਹਾਡੇ ਤੱਕ ਲੈ ਕੇ ਆਇਆ ਹਾਂ, ਜੋ ਕਿ ਤੁਹਾਡਾ ਚੈਪਟਰ ਹੈ ਫੰਡਾਮੈਂਟਲ ਯੂਨਿਟ ਆਫ ਲਾਈਫ। ਸੋ ਨੈਕਸਟ ਕੁਐਸਚਨ ਹੈ, ਪਲਾਜ਼ਮਾ ਮੈਂਬਰੇਨ ਕੀ ਹੈ? ਜੋ ਪਲਾਜ਼ਮਾ ਮੈਂਬਰੇਨ ਹੈ ਇਹ ਕੀ ਹੈ? ਇਹ ਹੈ ਪਰਮੀਏਬਲ, ਸਿਲੈਕਟਿਵਲੀ ਪਰਮੀਏਬਲ, ਸੈਮੀ ਪਰਮੀਏਬਲ ਜਾਂ ਇਮਪਰਮੀਏਬਲ। ਤਾਂ ਇਹਨਾਂ ਵਿੱਚੋਂ ਕੀ ਹੈ? ਤਾਂ ਉਹ ਹੈ ਸਿਲੈਕਟਿਵਲੀ ਪਰਮੀਏਬਲ, ਸਿਲੈਕਟਿਵਲੀ ਪਰਮੀਏਬਲ ਹੈ ਜੋ ਸਾਡਾ ਆਂਸਰ ਹੈ। ਨੈਕਸਟ ਕੁਐਸਚਨ ਹੈ, ਬੈਕਟੀਰੀਆ ਦੇ ਅੰਦਰ ਨਿਊਕਲੀਅਕ ਐਸਿਡ ਨੂੰ ਸ਼ਾਮਿਲ ਕਰਨ ਵਾਲਾ ਖੇਤਰ ਕੀ ਕਹਾਉਂਦਾ ਹੈ ਜਿਸ ਦੀ ਕੋਈ ਸੀਮਾ ਨਹੀਂ ਹੁੰਦੀ? ਮੀਨਸ ਬੈਕਟੀਰੀਆ ਦੇ ਅੰਦਰ ਨਿਊਕਲਿਕ ਐਸਿਡ ਹੁੰਦਾ, ਉਹਨੂੰ ਸ਼ਾਮਿਲ ਕਰਦਾ ਜਿਹੜਾ ਖੇਤਰ ਉਹ ਕੀ ਕਹਾਉਂਦਾ? ਨਿਊਕਲਿਕ ਐਸਿਡ ਜਿੱਥੇ ਹੁੰਦਾ ਉਹ ਖੇਤਰ ਹੈ ਜਿਹੜਾ ਉਸਨੂੰ ਸ਼ਾਮਿਲ ਕਰਦਾ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਸੀਮਾ ਨੂੰ ਕੀ ਕਹਿੰਦੇ ਹਨ? ਨਿਊਕਲੋਇਡ, ਨਿਊਕਲੀਅਸ, ਨਿਊਕਲੀਅਸ, ਸਾਈਟੋਪਲਾਜ਼ਮ। ਤਾਂ ਇਸ ਨੂੰ ਨਿਊਕਲੀਓਇਡ ਕਹਿੰਦੇ ਹਨ, ਆਪਸ਼ਨ ਫਸਟ ਹੈ ਨਿਊਕਲੀਓਇਡ ਇਸ ਨੂੰ ਕਹਿੰਦੇ ਹਨ। ਅੱਗੇ ਹੈ ਪ੍ਰੋਕਾਰਿਓਟਸ ਵਿੱਚ ਕਿਸ ਤਰ੍ਹਾਂ ਦਾ ਰਿਬੋਸਮ ਹੁੰਦਾ ਹੈ? ਤਾਂ 70S, ਇਹ ਸਾਇੰਸ ਦੀਆਂ ਟਰਮ ਹਨ, 70S, 80S ਦੋਨੋਂ ਹੀ ਕੋਈ ਨਹੀਂ ਆ, ਦੋਨੋਂ ਹੀ ਜਦ ਵੀ ਆਉਂਦਾ ਹੈ ਸਾਰੇ ਇਸ ਤੇ ਟਿੱਕ ਲਾ ਕੇ ਆਉਂਦੇ ਹਨ, ਪਰ ਇਹ ਕੀ ਹੈ? ਗਲਤ ਹੈ। ਤਾਂ ਇਸਦਾ ਆਂਸਰ ਹੈ 70S, 70S ਹੈ ਜੋ ਇਹ ਪ੍ਰੋਕਾਰਿਓਟਸ ਵਿੱਚ ਰਿਬੋਸਮ ਹੁੰਦਾ ਹੈ, 70S। ਤਾਂ ਨੈਕਸਟ ਕੁਐਸਚਨ, ਆਪਾਂ ਹੁਣ ਇਸ ਨੂੰ ਕਲੀਅਰ ਕਰਨ ਦੇ ਲਈ ਆਪਾਂ ਵੀ 70S ਹੈ ਜੋ ਇਹ, S ਦਾ ਮਤਲਬ ਕੀ ਹੈ ਇਹ ਕੁਐਸਚਨ ਇਸ ਵਿੱਚੋਂ ਹੀ ਬਣਦਾ ਹੈ, ਤਾਂ ਅੱਗੇ ਆਪਾਂ ਲਿਖ ਦਿੱਤਾ ਹੈ ਇਹੀ ਕੁਐਸਚਨ, 70S ਰਿਬੋਸਮ ਵਿੱਚ S ਦਾ ਕੀ ਮਤਲਬ ਹੈ? ਤਾਂ ਇਹ ਕੁਐਸਚਨ ਵੀ ਓਲਡ ਪੇਪਰ ਹਨ ਜੋ ਬਹੁਤ ਜ਼ਿਆਦਾ ਪੁਰਾਣੇ ਪੇਪਰ ਉਹਨਾਂ ਵਿੱਚ ਪਿਆ ਸੀ, ਤਾਂ ਮੈਂ ਲਿਖ ਦਿੱਤਾ। ਮੀਨਸ ਪਹਿਲਾਂ ਮੈਂ ਆਪ ਬਣਾਉਣ ਲੱਗਿਆ ਸੀ, ਬਟ ਇਹ ਪੇਪਰ ਵਿੱਚ ਪਿਆ ਹੋਇਆ ਸੀ ਕੁਐਸਚਨ। ਤਾਂ 70S ਰਿਬੋਸਮ ਵਿੱਚ S ਦਾ ਕੀ ਮਤਲਬ ਹੈ? ਤਾਂ ਇਸ ਦਾ ਮਤਲਬ ਹੈ ਸਵੇਡਬਰਗ ਯੂਨਿਟ। ਜੋ ਸਵੇਡਬਰਗ ਯੂਨਿਟ ਹੈ ਇਸ ਦਾ ਮਤਲਬ ਹੈ, ਸਵੇਡਬਰਗ ਯੂਨਿਟ ਹੈ ਜੋ ਇਸ ਦਾ ਮਤਲਬ ਹੈ। ਨੈਕਸਟ ਹੈ
ਜਾਨਵਰਾਂ ਦੇ ਸੈੱਲਾਂ ਵਿੱਚ ਸੈਂਟ੍ਰੋਜ਼ਮ ਕੀ ਕਰਦੇ ਹਨ? ਜਾਨਵਰਾਂ ਦੇ ਸੈੱਲਾਂ ਵਿੱਚ ਸੈਂਟ੍ਰੋਜ਼ਮ ਹੁੰਦੇ ਹਨ, ਉਹਨਾਂ ਦਾ ਕੰਮ ਕੀ ਹੈ, ਉਹ ਕੀ ਕਰਦੇ ਹਨ? ਉਹ ਕੀ ਪ੍ਰੋਟੀਨ ਸਾਇੰਥੀਸਿਸ ਕਰਦੇ ਹਨ, ਫੋਰਮੇਸ਼ਨ ਕਰਦੇ ਹਨ, ਕਿੰਦਾ ਸਪਿੰਡਲ ਫਾਈਬਰ ਡੂਰਿੰਗ ਸੈੱਲ ਡਿਵੀਜ਼ਨ, ਸੈੱਲ ਨੂੰ ਡਿਵਾਈਡ ਕਰਨ ਲਈ, ਜਾਂ ਰੈਸਪੀਰੇਸ਼ਨ ਕਰਦੇ ਹੈ, ਜਾਂ ਟਰਾਂਸਪੋਰਟ ਆਫ ਪ੍ਰੋਟੀਨਸ ਕਰਦੇ ਹੈ? ਤਾਂ ਇਹ ਕੀ ਹੈ, ਫੋਰਮੇਸ਼ਨ ਕਰਦੇ ਹੈ, ਸਪਿੰਡਲ ਫਾਈਬਰ ਡੂਰਿੰਗ ਸੈੱਲ ਡਿਵੀਜ਼ਨ। ਤਾਂ ਇਸ ਦਾ ਆਂਸਰ ਕੀ ਹੈ, ਫੋਰਮੇਸ਼ਨ ਆਫ ਸਪਿੰਡਲ ਫਾਈਬਰ ਡੂਰਿੰਗ ਸੈੱਲ ਡਿਵੀਜ਼ਨ। ਜਦੋਂ ਸੈੱਲ ਡਿਵਾਈਡ ਹੋ ਰਹੇ ਹੁੰਦੇ ਹੈ ਤਾਂ ਫੋਰਮ ਕਰਦੇ ਹੈ, ਕਿੰਦੇ ਚ, ਸਪਿੰਡਲ ਫਾਈਬਰਸ ਚ ਫੋਰਮੇਸ਼ਨ ਕਰਦੇ ਹੈ। ਨੈਕਸਟ ਹੈ, ਪਲਾਂਟ ਸੈੱਲ ਵਿੱਚ ਵੈਕਿਊਲ ਦੇ ਬਾਹਰਲੇ ਪਾਸੇ ਵਾਲੀ ਮੈਂਬਰੇਨ ਨੂੰ ਕੀ ਕਹਿੰਦੇ ਹਨ? ਜੋ ਪਲਾਂਟ ਸੈੱਲ ਹੈ, ਇਸ ਵਿੱਚ ਪਲਾਂਟ ਸੈੱਲ ਵਿੱਚ ਵੈਕਿਊਲ ਦੇ ਬਾਹਰਲੇ ਪਾਸੇ ਵਾਲੀ ਮੈਂਬਰੇਨ ਨੂੰ ਕੀ ਕਹਿੰਦੇ ਹਨ? ਟੋਨੋਪਲਾਸਟ, ਕਲੋਰੋਪਲਾਸਟ, ਪ੍ਰੋਟੋਪਲਾਸਟ, ਪਲਾਜ਼ਮਾ ਮੈਂਬਰੇਨ। ਤਾਂ ਉਸ ਨੂੰ ਕਹਿੰਦੇ ਹਨ ਟੋਨੋਪਲਾਸਟ। ਇਹ ਇਸ ਦਾ ਆਂਸਰ ਹੈ, ਟੋਨੋਪਲਾਸਟ ਕਹਿੰਦੇ ਹੈ ਜੀ ਉਸ ਨੂੰ। ਅੱਗੇ ਹੈ ਰਫ ਐਂਡੋਪਲਾਜ਼ਮਿਕ ਰੈਟੀਕੁਲਮ। ਰਫ ਕਿਉਂ ਹੁੰਦਾ ਹੈ? ਤਾਂ ਇਹ ਕਿਸ ਕਰਕੇ ਹੁੰਦਾ ਹੈ, ਇਹ ਰਿਬੋਜ਼ਮ ਕਰਕੇ ਹੁੰਦਾ ਹੈ। ਰਿਬੋਜ਼ਮ ਹੈ ਜੀ ਇਸ ਦਾ ਆਂਸਰ, ਰਿਬੋਜ਼ਮ ਕਰਕੇ ਇਹ ਰਫ ਹੁੰਦਾ ਹੈ। ਨੈਕਸਟ ਕੁਐਸਚਨ ਹੈ, ਸੈੱਲ ਥਿਊਰੀ ਹੈ ਜੋ ਕਿਸ ਦੁਆਰਾ ਦਿੱਤੀ ਗਈ ਹੈ? ਇਸ ਵਿੱਚ ਮੈਨੂੰ ਵਰਸ਼ਾ ਵੀ ਲੱਗਦਾ ਹੈ, ਵੈਸੇ ਤਾਂ ਤੁਸੀਂ ਇਸ ਨੂੰ ਜੋ ਹੈ ਡਾਊਟ ਵਿੱਚ ਰੱਖਣਾ ਹੈ, ਬਟ ਇਸ ਦਾ ਆਂਸਰ ਹੈ ਜੋ ਤੁਸੀਂ ਏ ਤੇ ਇਹ, ਜੇਕਰ ਆਪਸ਼ਨ ਵਿੱਚ ਵਰਸ਼ਾ ਵੀ ਆ ਗਿਆ ਐਂਡ ਉਹ ਇਹ ਤਿੰਨੇ ਹੀ ਹਨ, ਬਟ ਤੁਸੀਂ ਇੱਕ ਵਾਰ ਸਕੈਲੇਡਨ ਐਂਡ ਸਕਵਾਨ ਲਾਉਣਾ ਹੈ ਅਤੇ ਵਰਸ਼ਾ ਜੇ ਲਿਖਿਆ ਹੋਇਆ ਤਾਂ ਵਰਸ਼ਾ ਵੀ ਲਾ ਦੇਣਾ ਹੈ, ਬਟ ਇਸ ਨੂੰ ਮੈਂ ਡਾਊਟ ਵਿੱਚ ਰੱਖਦਾ ਹਾਂ। ਉਸ ਤੋਂ ਅੱਗੇ ਹੈ ਜੋ ਕੁਐਸਚਨ ਹੈ, ਪ੍ਰੀ ਐਗਜਿਸਟਿੰਗ ਸੈੱਲ ਥਿਊਰੀ ਬਾਰੇ ਕਿਸਨੇ ਕਿਹਾ ਹੈ? ਤਾਂ ਪ੍ਰੀ ਐਗਜਿਸਟਿੰਗ ਸੈੱਲ ਥਿਊਰੀ ਬਾਰੇ ਵਰਸ਼ਾ ਨੇ ਕਿਹਾ ਹੈ। ਤਾਂ ਵਰਸ਼ਾ ਨੇ ਪ੍ਰੀ ਐਗਜਿਸਟਿੰਗ ਸੈੱਲ ਥਿਊਰੀ ਦਿੱਤੀ ਹੈ। ਨੈਕਸਟ ਹੈ ਜੀ, ਨਿਊਕਲੀਅਸ ਨਿਊਕਲੀਅਸ ਦੀ ਖੋਜ ਕਿਸਨੇ ਕੀਤੀ? ਨਿਊਕਲੀਅਸ ਦੀ ਖੋਜ ਕਿਸਨੇ ਕੀਤੀ ਪਤਾ ਹੋਣਾ ਚਾਹੀਦਾ ਹੈ ਸਾਨੂੰ। ਇਹ ਕੀਤੀ ਹੈ ਰੋਬਰਟ ਬਰਾਊਨ ਨੇ। ਇਸ ਵਿੱਚ ਰੋਬਰਟ ਬਰਾਊਨ ਫਸਟ ਨੰਬਰ ਤੇ ਪਿਆ ਹੈ, ਤਾਂ ਅਸੀਂ ਰੋਬਰਟ ਬਰਾਊਨ ਲਗਾ ਦਿੰਦੇ ਹਾਂ। ਬਾਕੀ ਉਹੀ ਹਨ, ਸਕੇਲਡਨ ਐਂਡ ਸਕਾਵਾਨ, ਪੁਰਕਿੰਜੇ, ਰੋਬਰਟ ਹੁਕੇ। ਮੀਨਸ ਇਹਦੇ ਵਿੱਚ ਕੀ ਹੈ, ਰੋਬਰਟ ਬਰਾਊਨ ਸਾਡਾ ਆਂਸਰ ਹੈ। ਉਸ ਤੋਂ ਅੱਗੇ ਹੈ ਜੋ ਅੱਜ ਦੀ ਵੀਡੀਓ ਦਾ ਲਾਸਟ ਕੁਐਸਚਨ ਹੈ, ਉਹ ਹੈ ਫ੍ਰੀ ਲਿਵਿੰਗ ਸੈੱਲ ਦੀ ਖੋਜ ਕਿਸਨੇ ਕੀਤੀ? ਇਹ ਸਾਰੇ ਕੁਐਸਚਨ ਬਹੁਤ IMP ਹਨ ਸਾਰਿਆਂ ਨੂੰ। ਤੁਸੀਂ 26 ਦੇ 26 ਕੁਐਸਚਨ ਚੰਗੀ ਤਰ੍ਹਾਂ ਨਾਲ ਵੀਡੀਓ ਤੋਂ ਹੀ ਕਰਨਾ, ਕਿਉਂਕਿ ਇਹਨਾਂ ਦੇ ਵਿੱਚੋਂ ਹੀ ਕੁਐਸਚਨ ਤੁਹਾਡੇ ਐਗਜ਼ਾਮ 'ਚ ਆ ਜਾਣੇ ਹਨ। ਖਾਸ ਕਰਕੇ ETT ਵਾਲਿਆਂ ਲਈ ਸਾਇੰਸ ਦੀ ਇਹ ਵੀਡੀਓ ਅਪਲੋਡ ਕੀਤੀ ਗਈ ਹੈ। ਸੋ ਇਸ ਵੀਡੀਓ ਨੂੰ ਨਾ ਛੱਡਣ, ਉਹ ਇਹਨਾਂ ਨੂੰ ਦੇਖ ਕੇ ਜਾਣ, ਕਿਉਂਕਿ ਛੱਡਣ ਵਾਲੀ ਜੋ ਵੀਡੀਓ ਹੁੰਦੀ ਹੈ ਉਹ ਆਪਾਂ ਇੰਗਲਿਸ਼ ਲੈ ਸਕਦੇ ਹਾਂ ਤੇ ਹਿੰਦੀ ਲੈ ਸਕਦੇ ਹਾਂ, ਬਟ ਤੁਹਾਡੇ ਨੈਗੇਟਿਵ ਮਾਰਕਿੰਗ ਨਾ ਹੋਣ ਕਰਕੇ ਤੁਸੀਂ ਉਹਨਾਂ ਵਿੱਚੋਂ ਵੀ ਜੇਕਰ ਗੈਸ ਲਾ ਕੇ ਆਉਂਗੇ ਤਾਂ ਤੁਹਾਡੇ 15 ਵਿੱਚੋਂ ਕੁਝ ਤਾਂ ਸਹੀ ਹੋਣਗੇ ਜਾਂ 10 ਵਿੱਚੋਂ ਕੁਝ ਤਾਂ ਸਹੀ ਹੋਣਗੇ। ਤਾਂ ਲਾਸਟ ਕੁਐਸਚਨ ਹੈ, ਫ੍ਰੀ ਲਿਵਿੰਗ ਸੈੱਲ ਦੀ ਖੋਜ ਕਿਸਨੇ ਕੀਤੀ? ਉਹ ਹੈ ਰੋਬਰਟ ਹੁਕੇ, ਲਿਊ ਵੈਨਹੋਇਕ, ਪੁਕਿੰਜੇ ਜਾਂ ਵਰਸ਼ਾ? ਤਾਂ ਇਸ ਦਾ ਸਹੀ ਆਂਸਰ ਹੈ ਲੀ ਉਵਿੰਗ।
ली वेन होइक मीन्स ए इस दा सही आंसर है। 100 26 क्वेश्चन सन, 26 बहुत आईएमपी क्वेश्चन हन, सारिया ने इस नू करना। श्री गुरु रामदास कोचिंग सेंटर वालों तुहानू ये आईएमपी क्वेश्चन दिते गए हन। वैसे तां ये क्वेश्चन मैं ऑफलाइन क्लास च करवाने सन, बट ये तुहानू मैं ऑनलाइन क्लास दे विच दे रहा हाँ, जो कि बहुत इंपॉर्टेंट क्वेश्चन हन। सो जेकर तुहानू ये वीडियो वधिया लगी, जेकर तुहानू क्वेश्चन वधिया लगे तां तुसीं इस चैनल नू सबसक्राइब तां करना ही करना है, अते नाल ही इस वीडियो नू इन्ना ज्यादा शेयर करो तां कि यह हर उस व्यक्ति तक पहुंच सके, उस कैंडिडेट तक पहुंच सके जो कि पढ़ाई दे नालों टुटिया होया है, जां जिस नू साइंस दा कोई आईएमपी क्वेश्चन नहीं मिल रहा है उस दे सिलेबस अकॉर्डिंग। तां